खुदावंद आपके साथ हो, आपके साथ भी हो। इंजील मुकद्दस मुकद्दस मरकज के मुताबिक उसका 12वां बाब 28वीं आयत से 34वीं आयत तक। एक दिन फकीरों में से एक ने यसु के पास आकर उससे पूछा कि सबसे पहला हुक्म कौन सा है। यसु ने जवाब दिया कि पहला ये है, सुन इसराइल कि खुदावंद हमारा खुदा एक ही खुदावंद है, बस तू खुदावंद अपने खुदा को अपने सारे दिल और अपनी सारी जान और अपनी सारी अकल और अपनी सारी ताकत से प्यार कर, और दूसरा ये कि तू अपने हमसाये को अपनी माने प्यार कर, इनसे बड़ा और कोई हुक्म नहीं है। तब फकीर ने उसे कहा, क्या खूब है उस्ताद, तूने सच कहा है कि वो एक ही है और कि उसके सिवा कोई और नहीं, और कि उसको सारे दिल और सारी अकल और सारी ताकत से और अपने हमसाये को अपनी माने प्यार करना सब सोखतनी कुर्बानियों और ज़बियों से अफसल है। और जब यसु ने देखा कि उसने अकलमंदी से जवाब दिया तो उससे कहा, तू खुदा की बादशाही से दूर नहीं, और बाद इसके किसी ने उससे सवाल करने की जुर्रत ना की। इंजील मुकद्दस के वसीले से हम सबकी खताएं मुआफ़ की जाएं। मसीह विच मेरे सीसो, आज एक बारी फिर एक शख्स फकी यसु दे कोल सवाल लेके आया। असीं जानते हैं कि पिछले 3-4 इतवारां तो जिहड़ी तलावत चल रही, कोई ना कोई यसु दे कोल एक सवाल लेके आते ने ते पुछदे ने। कुछ ने सवाल पूछा यसु नू अजमान लई, कुछ ने यसु नू सवाल किया है सीखने वास्ते, और कुछ ने सवाल किया है रहनुमाई लैन वास्ते। फकी ते फरीसी यसु दे कोल आए, पहला सवाल किया सी क्या रवा है कि मर्द अपनी बीवी को छोड़ दे। सवाल किया सी कादे वास्ते, अस लिखा है आजमाने के लिए, फसान दे वास्ते, ता जो यसु ते अल्जाम लगा सकन, ता जो यसु नू अपने रस्ते चो हटा सकन। फिर एक होर तबका है यहूदियां दा फिरका है, वो ये सवाल लेके आया सी, खुदावंद एक औरत सी पहले भरा ने सत खानदान दे बेटे सन, एक ने शादी की बे औलाद मर गया, दूसरे ने की फिर तीसरे ने की सत्तां दे नाल शादी की ते बे औलाद मर गए। सवाल ये सी लेके आए सन कि वो क्यामत वाले दिन किदी बीवी होएगी, सवाल लेके आए। फिर ये बाद वो फिर सवाल लेके आए सर कि आसमान की बादशाही च केड़ा वड्डा होएगा। अज यसु दे कोल एक होर सवाल लेके आए ने, और अज की सवाल है सबसे बड़ा हुक्म कौन सा है, सब तो वड्डा हुक्म केड़ा। मैं काफ़ी बरा ये दोहराया है कि खुदा ने सिर्फ 10 हुक्म दिते सन, मूसा नू 10 हुक्म दिते, लेकिन उन्होंने तफसीर करद्या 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 613 हुक्म बना दिते। 613 इन्हें हुक्म बन गया, लोगों को समझ भी नहीं सी आती कि अमल करिए ते किदे ते ना करिए, या पहलों किदे ते अमल करिए। यानी 10 तो हूँ 613 तो बहुत ज़्यादा सा। ये 365 जोड़े हुक्म ने ना 613 चो 365 ये ने, ए ना कर औ ना कर, तू खून मत कर, खून ना कर, चोरी ना कर, जना ना कर, जिदे च ना है 365।
365 ਦਾ ਕੋਈ ਯਾਦ ਆਈ ਗੱਲ ਕਿ ਸਾਲ ਦੇ ਦਿਨ ਕਿੰਨੇ ਨੇ 365 ਸੋ 365 ਹੁਕਮ 613 ਦੇ ਵਿੱਚੋਂ ਸਨ ਕਿ ਤੂੰ ਇਹ ਨਾ ਕਰ ਨਾ ਕਰ ਨਾ ਕਰ ਇਸ ਵਾਸਤੇ ਕਈ ਵਾਰ ਲੋਕ ਇੰਨੇ ਸਾਰੇ ਹੁਕਮਾਂ ਨੂੰ ਯਾਦ ਕਰਨਾ ਯਾਦ ਰੱਖਣਾ ਬੜਾ ਮੁਸ਼ਕਲ ਸੀ ਇਸ ਵਾਸਤੇ ਅਕਸਰ ਲੋਕ ਆਪਣੇ ਰੱਬੀਆਂ ਦੇ ਕੋਲ ਆਪਣੇ ਉਸਤਾਦਾਂ ਕੋਲ ਜਾਂਦੇ ਸਨ ਵੱਡਾ ਕਿਹੜਾ ਯਾਨੀ ਗੱਲ ਮੁਫਸਰ ਕਰੋ ਕੀ ਕਰੀਏ ਅਤੇ ਫਿਰ ਯਸੂ ਦੇ ਕੋਲ ਵੀ ਆਏ ਨੇ 365 ਨੇ ਜਿਹੜੇ ਨਾ ਕਰ ਬਾਕੀ ਦੇ ਜਿਹੜੇ ਬਚਦੇ ਪਏ ਨੇ ਉਹ ਬਚਦੇ ਪਏ ਨੇ ਗਲਬਨ 248 ਇਨਸਾਨੀ ਜਿਸਮ ਦੇ ਵਿੱਚ ਹੱਡੀਆਂ ਨੂੰ ਅਤੇ ਵੱਡਿਆਂ ਹਿੱਸਿਆਂ ਨੂੰ ਗਿਣੀਏ ਤਾਂ 248 ਬਣਦੇ ਨੇ ਟੋਟਲ ਹੱਡੀਆਂ ਅਤੇ ਜਿਸਮ ਦੇ ਬਾਕੀ ਹਿੱਸੇ 248 ਬਣਦੇ ਨੇ ਸੋ ਦੇਖੋ ਇਹ ਖੁਦਾ ਦੇ ਕਲਾਮ ਨੂੰ ਬੜਿਆਂ ਨੰਬਰਾਂ ਦੇ ਵਿੱਚ ਰੱਖਿਆ ਗਿਆ 365 ਸੀ ਜੋ ਨਹੀਂ ਕਰਨਾ 248 ਸੀ ਜੋ ਕਰਨਾ ਦੋਨਾਂ ਨੂੰ ਮਿਲਾ ਕੇ 613 ਬਣਦੇ ਨੇ ਯਿਸੂ ਮਸੀਹ ਦੇ ਕੋਲ ਆਏ ਨੇ ਹੁਣ 613 ਨੇ ਕਿਹੜਾ ਹੁਕਮ ਹੈ ਜਿਹੜਾ ਸਾਡੇ ਤੋਂ ਕੋਈ ਮੁਕਤਸਰ ਗੱਲ ਕਰ ਯਿਸੂ ਨੂੰ ਕਹਿੰਦੇ ਕੋਈ ਮੁਕਤਸਰ ਗੱਲ ਕਰ ਯਾਦ ਵੀ ਰੱਖਣਾ ਬੜਾ ਮੁਸ਼ਕਲ ਹੈ ਕੋਈ ਮੁਕਤਸਰ ਜੀ ਗੱਲ ਕਰ ਅਤੇ ਯਿਸੂ ਮਸੀਹ ਨੇ ਫਿਰ ਬਿਲਕੁਲ ਹੀ ਮੁਕਤਸਰ ਜੀ ਗੱਲ ਕੀਤੀ ਅਤੇ ਕੀ ਕਿਹਾ ਸੀ ਇੱਕ ਹੀ ਹੁਕਮ ਹੈ ਤੂੰ ਖੁਦਾਵੰਦ ਆਪਣੇ ਖੁਦਾ ਕੋ ਆਪਣੇ ਸਾਰੇ ਦਿਲ ਆਪਣੀ ਸਾਰੀ ਜਾਨ ਆਪਣੀ ਸਾਰੀ ਅਕਲ ਆਪਣੀ ਸਾਰੀ ਤਾਕਤ ਤੋਂ ਵੱਧ ਕੇ ਯਾਨੀ ਓਨੀ ਵੀ ਨਹੀਂ ਉਹਦੇ ਤੋਂ ਵੀ ਵੱਧ ਕੇ ਪਿਆਰ ਕਰ ਅਤੇ ਨਾਲ ਹੀ ਮਿਲਾਇਆ ਇਸੇ ਤਰ੍ਹਾਂ ਤੂੰ ਆਪਣੇ ਹਮਸਾਏ ਕੋ ਆਪਣੀ ਮਾਂ ਨਾਲ ਪਿਆਰ ਕਰ ਇਹ ਜਿਹੜਾ ਇੱਕ ਹੁਕਮ ਹੈ ਨਾ ਹਰ ਯਹੂਦੀ ਸੁਬਹਾ ਉੱਠ ਕੇ ਦੁਆ 'ਚ ਪੜ੍ਹਦਾ ਸੀ ਤੁਸੀਂ ਕਦੀ ਯਹੂਦੀਆਂ ਦੀ ਅਜ਼ਾਨ ਕਿਸੇ ਨੇ ਸੁਣੀ ਹੋਈ ਯਹੂਦੀ ਗੁਆਂਢੀਆਂ ਨੇ ਅਜ਼ਾਨ ਯਹੂਦੀਆਂ ਕੋਲ ਲਈ ਯਹੂਦੀ ਸੁਬਹਾ ਉੱਠ ਕੇ ਅਜ਼ਾਨ ਦਿੰਦਾ ਸੀ ਉਹਨਾਂ ਦਾ ਰੱਬੀ ਅੱਜ ਸ਼ਾਇਦ ਇਹ ਨਵੀਂ ਗੱਲ ਹੋਵੇ ਹਾਂਜੀ ਅਤੇ ਕਹਿੰਦਾ ਕੀ ਸੀ ਪਹਿਲਾ ਹੁਕਮ ਪੜ੍ਹਦਾ ਸੀ ਪਹਿਲਾ ਲਫਜ਼ ਇੱਕ ਹੈ ਸ਼ਮਈ ਬਿਲਕੁਲ ਰਾਗ ਵੀ ਇਹ ਹੋਈ ਅਤੇ ਤਰਜ਼ ਵੀ ਇਹ ਹੋਈ ਪਹਿਲਾ ਲਫਜ਼ ਬੋਲਦਾ ਸੀ ਅਜ਼ਾਨ ਉਹਨਾਂ ਦੀ ਅਜ਼ਾਨ ਦਾ ਪਹਿਲਾ ਲਫਜ਼ ਹੈ ਸ਼ਮਈ ਸ਼ਮਈ ਇੱਕ ਹੈ ਲਫਜ਼ ਹੈ ਸੁਨ ਐ ਇਸਰਾਇਲ ਸਾਮਿਆ ਸਾਮਈ ਸਮੀ ਇਹ ਇੱਕੋ ਹੀ ਲਫਜ਼ ਨੇ ਠੀਕ ਹੈ ਅਰਬੀ ਜਿਹੜੀ ਹੈ ਨਾ ਇਹ ਬਹੁਤ ਨਜ਼ਦੀਕ ਤਰੀਨ ਯਸੂ ਦੀ ਜ਼ਬਾਨ ਦੇ ਆਮ ਤੌਰ 'ਤੇ ਸੀਨ ਦੀ ਜਗ੍ਹਾ ਉਹ ਸ਼ੀਨ ਪਾ ਦਿੰਦੇ ਨੇ ਸਮਾਈ ਸਮਾਇਤ ਹਾਂਜੀ ਬੰਦੇ ਦੀ ਸਮਾਤ ਨਹੀਂ ਹੈਗੀ ਜਾਂ ਸਾਮਾਈਨ ਸੁਣਨਾ ਸੁਣਨੇ ਵਾਲੇ ਸ਼ਮਾਈ ਸੋਨਾ ਇਸਰਾਇਲ ਔਰ ਬੜੀ ਰਾਤ ਦੇ ਨਾਲ ਉਹ ਲੰਬਾ ਕਰਕੇ ਕਹਿੰਦਾ ਹੈ ਸ਼ਮਾਈ ਸੋਨਾ ਇਸਰਾਇਲ ਅਤੇ ਬਾਅਦ ਵਿੱਚ ਪੂਰਾ ਹੁਕਮ ਪੜ੍ਹਦਾ ਤੂੰ ਖੁਦਾਵੰਦ ਆਪਣੇ ਖੁਦਾ ਕੋ ਆਪਣੇ ਸਾਰੇ ਦਿਲ ਆਪਣੀ ਸਾਰੀ ਜਾਨ ਆਪਣੀ ਸਾਰੀ ਅਕਲ ਸੇ ਬੜ ਕਰ ਪਿਆਰ ਕਰ ਅਤੇ ਹਰ ਰੋਜ਼ ਅਤੇ ਜਿੰਨੀ ਵਾਰ ਵੀ ਦਿਨ ਦੇ ਦੌਰਾਨ ਉਹ ਅਜ਼ਾਨ ਦਿੰਦੇ ਸਨ ਪਹਿਲਾ ਹੁਕਮ ਪੜ੍ਹਦੇ ਸਨ ਯਿਸੂ ਮਸੀਹ ਨੇ ਕਿਹਾ ਜਦੋਂ ਯਿਸੂ ਨੂੰ ਸਵਾਲ ਕੀਤਾ ਗਿਆ ਨਾ ਉਹਨੇ ਕਿਹਾ ਪਹਿਲਾ ਹੁਕਮ ਉਹ ਹੀ ਹੈ ਜਿਹੜਾ ਖੁਦਾ ਨੇ ਮੂਸਾ ਨੂੰ ਦਿੱਤਾ ਹੈ ਮੁਕਸਦ ਕੀ ਕੀਤਾ ਹੈ ਖੁਦਾ ਨੂੰ ਪਿਆਰ ਕਰ ਅਤੇ ਬੰਦੇ ਨੂੰ ਪਿਆਰ ਕਰ ਇਨਸਾਨ ਨੂੰ ਪਿਆਰ ਕਰ ਖੁਦਾ ਨੂੰ ਆਪਣੇ ਸਾਰੇ ਦਿਲ ਆਪਣੀ ਸਾਰੀ ਜਾਨ ਆਪਣੀ ਸਾਰੀ ਅਕਲ ਅਤੇ ਜ਼ੋਰ ਤੋਂ ਵੱਧ ਕੇ ਅਤੇ ਇਸੇ ਤਰ੍ਹਾਂ ਹੀ ਆਪਣੇ ਹਮਸਾਏ ਨੂੰ ਆਪਣੀ ਮਾਂ ਨੂੰ ਪਿਆਰ ਕਰ ਰੌਲਾ ਕੀ ਸੀ ਸਵਾਲ ਹੀ ਕਿਉਂ ਲੈ ਕੇ ਆਏ ਜਾਂ
मुश्किल की सी, मुश्किल है सी। यसु मसीह बार बार तनकीद कर रहा सी, ते तनकीद की कर रहा सी, तनकीद कर रहा सी कि तुसी हुक्मां दी मुनादी करदे हो पर तुहाडा सलूक जिहड़ा इंसानां दे नाल है ना वो दुरुस्त नहीं है, वो दुरुस्त नहीं। तुसी दूजियां नूं हकीर समझदे हो, अपने आप नूं दूसरियां तों बुलंद करदे हो, तुहाडे अमल सही नहीं। यसू दी लड़ाई की सी इन्हां फकीयां फरीसियां दे नाल, इहो ही सी कि तुसी कलाम पढ़दे हो, कलाम सुनते हो, कलाम सुनाते हो, पर जिहड़ियां गल्लां तुसी दूसरे नूं दसदे हो ना वह खुद नहीं करते। तो कई बार यसु सख्त लफज भी इस्तेमाल करता से, ए सफेदी फिरी कबरो, यसु से उन्होंने सख्त कह कभी कहना सी सफेदियाँ फिरी कबर हो, बाहरों की है सफेद साफ सुथरे, तो कबर के अंदर की होंगे हड्डियाँ ते बदबू। ये बड़े सख्त अल्फाज ने जो यसु कह रहा है, तो क्यों कह रहा है? क्योंकि बाहरों तुसी जो सिखाते हो ना लोगों जो दसते हो ना वो तो बिल्कुल साफ सुथरा पाक, लेकिन अंदरों बातन जिहड़ा है ना वो पाक नहीं है, वो पाक नहीं। नीयत ठीक नहीं, बातन का मतलब है नीयत, नीयत ठीक नहीं। तो मसीह खुदावन ने कहा कि तुसी खुदा दी तालीम बहुत अच्छी देते हो पर इंसान तो नफरत करते हो। याद है यसु मसीह जकई दे घर चला गया तो बाहर खलो के लोग की कहते सन, ए गुनाहगार दे घर चला गया, गुनाहगार दे घर चला गया, यानी वो लोगों को क्या समझते सन? गुनाहगार। तो आप कहते सन असी पाक ते साफ हाँ, पाक ते साफ हाँ। तो इन्हीं शरीयत दस हुक्मां नूं वधा के 613 इसे लिए कीती सी ताकि उन्हां दा मरतबा उन्हां दी शान जिहड़ी है ना वह बहुत बुलंद रहे। तो यसु मसीह ने कहा सी कि नहीं, खुदा नूं भी प्यार कर ते इंसान नूं भी प्यार कर। ये यहूदी इंसान नूं पिछा सुटदे सन, ठीक है, तो आंदे सन बस खुदा ही खुदा। मसीह ने आख्या खुदा नूं भी प्यार करो पर इंसान नूं भी प्यार करो। ये मुकद्दस यूहन्ना ने अपने पहले खत बहुत अच्छा किया है भाइयों, कभी किसी ने खुदा को नहीं देखा, गौर ना सुनिया है भाइयों, कभी किसी ने खुदा को नहीं देखा, साफ साफ कह रहे हैं कभी किसी ने खुदा को नहीं देखा। मूसा ने खाश की थी ना खुदावन मैनू वहा तो उन्हें आखिया जी मैनू वेख लेंगे तो फिर तू जिंदा नहीं रह सकेगा। कभी किसी को कभी किसी ने खुदा को नहीं देखा है। मुकद्दस यूहन्ना कहता है अगर तू अपने भाई को जिसे देखता है उसे प्यार नहीं करता तो वो खुदा जो नज़र नहीं आता उसको कैसे प्यार करेगा। बहुत बड़ी गल है जी यूहन्ना ने कह दी है, कभी किसी ने खुदा को नहीं देखा। इन्हें अखा ना सी खुदा वेख नहीं सकते, और रूह है वेख नहीं सकते, तो किस तरह वेख सकते हैं? यूहन्ना कहता है अपने भाई को जिसे तू देखता है उसको प्यार कर। सो हुक्म दा अद्धा हिस्सा तू खुदा नूं प्यार कर, दूजा अद्धा हिस्सा इंसान नूं प्यार कर। तो सच्ची गल है रब नूं प्यार करना तो बहुत आसान है, बहुत आसान है, वह कड़ा नजर आता है, पर इंसान नूं प्यार करना बहुत मुश्किल है क्योंकि वह नज़र आता है। तो जो नज़र आता है ना वह नज़र नहीं आता, वह पाक ते पवित्र है। जिहड़े नज़र आते ने फकियां फरीसियां नूं बस ये गुनाहगार ने, ये कुछ भी नहीं, ना चीज़ ने, सब कुछ। अज जिहड़ी दावत दित्ती गई है ना दोनों की दावत है, खुदा नूं भी प्यार कर इंसान नूं भी। देखो तुसीं सारे चर्च आए बहुत अच्छा है, खुदा तुहानूं बरकत दे। ये भी अद्धा हिस्सा तू खुदावंद अपने खुदा को प्यार कर, ये खुदा का प्यार है जिहड़ा तुहानूं चर्च विच लैके आया। तुसीं किसे बंदे लई नहीं आए, खुदा लई आए, तां जो
खुदा नूं सजदा कर सको, उहदे गीत गा सको, अपनियां अरज़ां मिन्नतां उहदे सामने रख सको। खुदा ने प्यार किया, खुदा नूं प्यार कर दिओ। लेकिन इहदा दूजा हिस्सा है, हमसाए नूं भी प्यार करो, इंसान नूं भी प्यार करना, और ये बड़ा औखा। किन्नी वार असीं पता नहीं किहदे नाल नाराज़ हुंदे आ, ਉਹ ਵੀ ਗਿਰਜੇ ਆਉਂਦਾ, ਅਸੀਂ ਵੀ ਗਿਰਜੇ ਆਉਂਦੇ ਹਾਂ, ਅਸੀਂ ਰੱਬ ਕੋਲੋਂ ਮਾਫ਼ੀ ਮੰਗ ਲੈਂਦੇ ਹਾਂ, ਉਹਦੇ ਕੋਲੋਂ ਨਹੀਂ, ਅਤੇ ਕਿਉਂ ਨਹੀਂ? ਔਖਾ ਬੜਾ, ਰੱਬ ਨੇ ਕਿਹੜਾ ਤਾਨਾ ਦੇਣਾ? ਉਹਨੇ ਤਾਨਾ ਦੇ ਦੇਣਾ ਹੁਣ, ਮਾਫ਼ੀ ਮੰਗੀ ਨੇ ਕਿ ਨਹੀਂ? ਹਾਂਜੀ, ਤਾਨਾ ਦੇ ਦੇਣਾ। ਰੱਬ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ, ਇਨਸਾਨ ਰੱਬ ਕੋਲੋਂ ਤਾਂ ਡਰਦਾ ਵੀ ਕੋਈ ਨਹੀਂ, ਇਨਸਾਨ ਇਨਸਾਨ ਕੋਲੋਂ ਹੀ ਡਰਦਾ। ਰੱਬ ਕਿਹਨੂੰ ਨੁਕਸਾਨ ਪਹੁੰਚਾਉਣ ਡਿਆ? ਕਿਸੇ ਨੂੰ ਵੀ ਨਹੀਂ, ਪਰ ਬੰਦਾ ਬੰਦੇ ਨੂੰ ਨੁਕਸਾਨ ਪਹੁੰਚਾ ਰਿਹਾ। ਇਸ ਵਾਸਤੇ ਇਹਦਾ ਅੱਧਾ ਹੁਕਮ ਦਾ ਹਿੱਸਾ, ਤੂੰ ਆਪਣੇ ਹਮਸਾਏ ਕੋ ਆਪਣੀ ਮਾਨਤ ਪਿਆਰ ਕਰ, ਆਪਣੀ ਮਾਨਤ। ਜਿਸ ਤਰ੍ਹਾਂ ਇਨਸਾਨ ਆਪਣਾ ਖਿਆਲ ਰੱਖਦਾ ਨਾ, ਆਪਣੀ ਸਿਹਤ ਦਾ, ਆਪਣੀ ਜ਼ਿੰਦਗੀ ਦਾ, ਆਪਣੇ ਖਾਨਦਾਨ ਦਾ, ਆਪਣੇ ਬੱਚਿਆਂ ਦਾ, ਖੁਦਾਵੰਦ ਕਹਿ ਰਿਹਾ ਉਸ ਤਰ੍ਹਾਂ ਦੂਜਿਆਂ ਦਾ ਵੀ, ਹਮਸਾਏ ਦਾ ਵੀ ਖਿਆਲ ਰੱਖੋ, ਹਮਸਾਏ ਦਾ ਵੀ। ਸੱਚੀ ਗੱਲ ਹੈ, ਅਮਲੀ ਤੌਰ 'ਤੇ ਅਗਰ ਵੇਖੀਏ ਨਾ ਤਾਂ ਬਹੁਤ ਮੁਸ਼ਕਲ ਹੈ। ਛੋਟੀਆਂ ਛੋਟੀਆਂ ਗੱਲਾਂ ਤੋਂ ਲੈ ਕੇ, ਛੋਟੀਆਂ ਛੋਟੀਆਂ ਗੱਲਾਂ ਤੋਂ ਲੈ ਕੇ ਅਸੀਂ ਆਪਣੇ ਆਪ ਨੂੰ ਹਰ ਕੰਮ ਵਿੱਚ ਹਮਸਾਏ ਤੋਂ ਪਹਿਲਾਂ ਆਪਣੇ ਆਪ ਨੂੰ ਰੱਖ ਲੈਣਾ। ਕਿਤੇ ਜ਼ਰਾ ਸੜਕ 'ਤੇ ਜਾ ਕੇ ਵੇਖੋ, ਮਤਲਬ ਰਵੱਈਏ ਨੇ ਨਾ ਸਾਡੇ, ਪਿਆਰ ਕਰਨ ਦੇ ਰਵੱਈਏ ਨੇ ਨਾ। ਤੁਸੀਂ ਦੇਖੋ ਇੰਨੀ ਕੁ ਜਗ੍ਹਾ ਮਿਲਦੀ ਹੈ, ਹਾਲਾਂ ਉਹ ਪਿੱਛੇ ਖੜ੍ਹਾ ਹੋ ਸਕਦਾ ਤੁਹਾਡੇ ਤੋਂ, ਇੱਕ ਇੱਕ ਸਟੈਪ ਪਿੱਛੇ ਨਹੀਂ ਖੜ੍ਹਾ ਹੋਏਗਾ, ਦੌੜ ਕੇ ਮੋਟਰਸਾਈਕਲ ਦੇ ਨਾਲ ਕੀ ਕਰੇਗਾ, ਕੀ ਕਰਦਾ ਹੈ ਅੱਗੇ ਉਸ, ਤੁਹਾਡੇ ਅੱਗੇ ਲਿਆ ਕੇ ਉਹਨੇ ਖੜ੍ਹੀ ਕਰ ਦਿੱਤੀ। ਹੁਣ ਇਹਨੇ ਵੀ ਕਹਿਣਾ ਮੈਂ ਆਪਣੇ ਹਮਸਾਏ ਨੂੰ ਆਪਣੀ ਮਾਂ ਨੂੰ ਪਿਆਰ ਕਰਨਾ, ਮੈਂ ਪਿੱਛੇ ਨਹੀਂ ਖਲੋ ਸਕਿਆ, ਵੀ ਹਮਸਾਏ ਤੋਂ ਅੱਗੇ ਚਲਾ ਗਿਆ। ਛੋਟੀਆਂ ਛੋਟੀਆਂ ਗੱਲਾਂ 'ਚ ਬਹੁਤ ਮੁਸ਼ਕਲ ਹੈ, ਸਾਡੇ ਖਾਸ ਪਾਕਿਸਤਾਨ ਦੇ ਵਿੱਚ ਆਪਣੇ ਘਰ ਦਾ ਬਹੁਤ ਸਾਫ਼ ਕਰਨਗੇ ਅਤੇ ਸਾਫ਼ ਕਰਕੇ ਕੂੜਾ ਬਾਹਰ ਗਲੀ 'ਚ, ਜੇ ਨਹੀਂ ਤਾਂ ਜਾਂਦੀ ਵਾਲੀ ਗਲੀ 'ਚ ਵਹਿੰਦੇ ਜਾਇਓ, ਮੈਂ ਹੁਣ ਵਹਿੰਦਾ ਹਾਂ। ਆਪਣਾ ਘਰ ਸਾਫ਼ ਹੈ, ਲੇਕਿਨ ਬਾਹਰ ਜਿੱਥੇ ਮੈਂ ਵੀ ਹਾਂ ਤੁਸੀਂ ਸਾਰੇ ਹਮਸਾਏ ਹਾਂ। ਹਮਸਾਇਆ ਦਾ ਮਤਲਬ ਇਹ ਨਹੀਂ ਹੈ ਜਿਹੜਾ ਮੇਰੇ ਜਿਹਦਾ ਘਰ ਮੇਰੇ ਸੱਜੇ ਜਾਂ ਖੱਬੇ ਪਾਸੇ, ਨਹੀਂ, ਹਰ ਇਨਸਾਨ ਹਮਸਾਇਆ ਹੈ। ਲੇਕਿਨ ਅਸੀਂ ਕਹਿੰਦੇ ਸਾਡਾ ਤਾਂ ਘਰ ਸਾਫ਼ ਹੈ ਨਾ, ਅਸੀਂ ਕੱਢ ਕੇ ਬਾਹਰ ਰੱਖ ਦਿੰਦੇ ਹਾਂ। ਛੋਟੀਆਂ ਛੋਟੀਆਂ ਗੱਲਾਂ ਨੇ, ਲੇਕਿਨ ਪਿਆਰ ਵੱਡੀਆਂ ਵੱਡੀਆਂ ਗੱਲਾਂ 'ਚ ਨਹੀਂ। ਗੱਲ ਤਾਂ ਵੇ ਕਿ ਅਸੀਂ ਇੱਕ ਦੂਜੇ ਦਾ ਅਹਿਸਾਸ ਕਿੰਨਾ ਕਰਨਾ। ਵੈਸੇ ਹੁਣ ਗੱਲ ਸ਼ੁਰੂ ਹੋ ਗਈ ਹੈ, ਮਤਲਬ ਇਹ ਤੁਹਾਡੀ ਗਲੀ ਹੈ ਨਾ, ਇੱਕ ਮਿਸਾਲ ਦੇ ਤੌਰ 'ਤੇ ਦੇਣ ਡਿਆ, ਮੈਨੂੰ ਨਹੀਂ ਪਤਾ ਕੌਣ ਕੌਣ ਇਹਦੇ 'ਚ ਰਹਿੰਦਾ। ਹਾਂਜੀ, ਅੱਧੀ ਮੋਟਰਸਾਈਕਲ ਇੰਨੇ ਖੜ ਕਰ ਦਿੱਤੀ, ਅੱਧੀ 'ਚ ਅੱਧੀ ਇੰਨੇ ਕਰ ਦਿੱਤੀ, ਇਹ ਕਦੀ ਵਾਪਸ ਜਾਈਦਾ ਨਾ? ਆਪੇ ਹੀ ਨਹੀਂ ਉਹਨੇ ਮੋਟਰਸਾਈਕਲ ਪਰਾਂ ਕਰਨੀ, ਨੌਜਵਾਨ ਨੇ ਮੈਨੂੰ ਕੀ ਕਹਿੰਦੇ ਨੇ, ਥੋੜ੍ਹਾ ਜਿਹਾ ਇੱਧਰ, ਥੋੜ੍ਹਾ ਜਿਹਾ ਇੱਧਰ। ਮਤਲਬ ਮੈਂ ਕਿਹਾ ਯਾਰ ਮੈਨੂੰ ਐਡਾ ਔਖਾ ਕਰਨ ਡਿਆ, ਥੋੜ੍ਹਾ ਜਿਹਾ ਇੱਧਰ, ਤਾਂ ਆਪੇ ਵੀ ਔਖਾ ਹੋਣ ਡਿਆ, ਅਤੇ ਤੂੰ ਇੰਨੀ ਕੁ ਮੋਟਰਸਾਈਕਲ ਹੀ ਪਰਾਂ ਕਿਉਂ ਨਹੀਂ ਕਰ ਰਿਹਾ? ਕਹਿੰਦਾ ਜੀ ਬੜਾ ਰਸਤਾ ਹੈ, ਬੜਾ ਰਸਤਾ ਹੈ। ਅਸੀਂ ਛੋਟੀਆਂ ਛੋਟੀਆਂ ਗੱਲਾਂ 'ਚ ਇਨਸਾਨੀਅਤ, ਇਨਸਾਨੀਅਤ ਲਈ ਪਿਆਰ, ਇਨਸਾਨੀਅਤ ਲਈ ਮੁਹੱਬਤ ਦਿਖਾ ਸਕਦੇ ਹਾਂ, ਜੋ ਅਸੀਂ ਆਪਣੇ ਲਈ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਨਾ ਆਪਣੇ ਲਈ ਸਾਡਾ ਘਰ ਸਾਫ਼ ਹੋਵੇ, ਉਹ ਅਸੀਂ ਕਰ ਲੈਂਦੇ ਹਾਂ, ਅਤੇ ਹਮਸਾਏ ਲਈ ਵੀ ਚਾਹੁੰਦੇ ਹਾਂ, ਕੋਈ ਨਹੀਂ, ਹਮਸਾਏ ਅਸੀਂ ਵਿੱਚ ਘਰ ਰੱਖ ਦਿੰਦੇ ਹਾਂ ਬੂਹੇ ਦੇ, ਅਤੇ ਅਸੀਂ ਕਹਿੰਦੇ ਜੀ ਕੂੜੇ ਵਾਲਾ ਲੈ ਜਾਵੇਗਾ, ਉਹ ਭਾਵੇਂ 5 ਦਿਨ ਨਾ ਆਵੇ, ਲੇਕਿਨ ਉਹਨੇ ਉੱਥੇ ਹੀ ਰਹਿਣਾ। ਛੋਟੀਆਂ ਛੋਟੀਆਂ ਗੱਲਾਂ ਨੇ ਜਿਹਦੇ ਵਿੱਚ ਅਸੀਂ ਆਪਣੇ ਹਮਸਾਏ ਨੂੰ ਆਪਣਾ ਪਿਆਰ ਦਿਖਾ ਸਕਦੇ ਹਾਂ। ਮਦਦ ਕਰਨਾ, ਹਮਸਾਏ ਦੀ ਮਦਦ ਕਰਨਾ, ਲਾਜ਼ਮੀ ਨਹੀਂ ਪੈਸਿਆਂ ਦੇ ਵਿੱਚ ਹੀ, ਲਾਜ਼ਮੀ ਨਹੀਂ ਹੈ, ਲਾਜ਼ਮੀ ਨਹੀਂ। ਸਾਡੀ ਆ ਪਾਕਿਸਤਾਨੀ ਜਿਹੜੀ ਹੈ ਨਾ ਕਲਚਰ, ਬੜੀ ਜ਼ਬਰਦਸਤ ਸੀ ਕਦੀ, ਕਿ ਅਗਰ ਮੁਹੱਲੇ 'ਚ ਕੋਈ ਫੌਤ ਹੋ ਜਾਂਦਾ ਸੀ ਨਾ,
ते पूरे महल च धुआं नहीं सी निकलता हुंदा, पूरे पिंड चों। ते कदों धुआं निकलता सी? जदों जनाजा चुक के लै जांदे सन। हुण पंज घर छड के जनाजा आया हुंदा ते इधर फुल डैक लगा हुंदा, फुल। मैं कितों दी गल करदा, मैं इत्थे इत्थों दी गल कर रहा वां। ਉਹ ਪਰਲੀ ਗਲੀ 'ਚ ਅਸੀਂ ਜਨਾਜ਼ਾ ਪੜ੍ਹਨ ਗਿਆ ਸਾਂ, ਐਗਜੈਕਟਲੀ 8 ਘਰ ਪਿੱਛੇ ਡੈਕ ਲੱਗਾ ਸੀ ਫੁੱਲ ਆਵਾਜ਼ 'ਚ। ਅਹਿਸਾਸ ਨਹੀਂ, ਮੁਹੱਬਤ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਜਨਾਬ ਉਹਦੇ ਘੋਲ ਘੋਲ ਕੁਛ ਪਿਆਣ ਡੇ, ਨਹੀਂ। ਮੁਹੱਬਤ ਦਾ ਮਤਲਬ ਅਹਿਸਾਸ ਹੈ ਕਿਸੇ ਦੇ ਦੁੱਖ ਸੁੱਖ ਦਾ, ਕਿ ਯਾਰ ਉੱਧਰ ਦੁੱਖ ਹੋਇਆ, ਠੀਕ ਹੈ, ਕੋਈ ਜਨਾਜ਼ਾ ਹੋ ਗਿਆ, ਸ਼ਾਇਦ ਕੋਈ ਨੌਜਵਾਨ ਬੇਟਾ ਕੋਈ ਨੌਜਵਾਨ ਬੇਟੀ ਦੀ ਡੈਥ ਹੋ ਗਈ ਹੈ, ਕਿਸੇ ਦਾ ਬਾਪ ਕਿਸੇ ਦੀ ਮਾਂ ਦੀ ਡੈਥ ਹੋ ਗਈ ਹੈ। ਲੇਕਿਨ ਮੁਹੱਬਤ ਕੀ ਹੈ? ਮਤਲਬ ਜ਼ੁਬਾਨੀ ਕਲਾਮੀ ਹੈ ਨਾ। ਅਗਰ ਅਹਿਸਾਸ ਨਹੀਂ ਹੈ ਕਿ ਬਈ ਇਸ ਮੁਹੱਲੇ 'ਚ ਦੁੱਖ ਹੈ ਅਤੇ ਅਸੀਂ ਉਹਨਾਂ ਦੇ ਸ਼ਾਮਿਲ ਹੋਈਏ। ਲਫ਼ਜ਼ ਵੇਖੋ ਨਾ, ਹਮ ਸਾਇਆ, ਹਮ ਦਾ ਮਤਲਬ ਹੈ ਸਾਂਝਾ, ਸਾਇਆ ਯਾਨੀ ਘਰਾਂ ਦੇ ਵਿੱਚ ਇੱਕ ਦਰਖਤ ਹੁੰਦਾ ਸੀ, ਠੀਕ, ਜਦੋਂ ਇੱਧਰੋਂ ਸੂਰਜ ਚੜ੍ਹਦਾ ਸੀ ਅਤੇ ਛਾਂ ਕਿਹੜੇ ਪਾਸੇ ਜਾਂਦੀ ਸੀ? ਇੱਕ ਘਰ 'ਚ। ਅਤੇ ਜਦੋਂ ਇੱਧਰੋਂ ਸੂਰਜ ਇਸ ਪਾਸੇ ਆਉਂਦਾ ਸੀ ਅਤੇ ਛਾਂ ਕਿਹੜੇ ਪਾਸੇ ਜਾਂਦੀ ਸੀ? ਦੂਸਰੇ ਪਾਸੇ। ਉਹ ਸਾਂਝਾ ਦਰਖਤ ਸੀ, ਅੱਧਾ ਦਿਨ ਸਾਇਆ ਉੱਧਰ, ਅੱਧਾ ਦਿਨ ਉਹ ਸਾਇਆ ਉੱਧਰ। ਹਮ ਸਾਇਆ, ਬਰਾਬਰ ਦੋਨਾਂ ਲਈ। ਅਤੇ ਅਸੀਂ ਚਾਹੁੰਦੇ ਹਾਂ ਜਦੋਂ ਸਾਡੇ ਘਰ 'ਚ ਕੋਈ ਮੁਸ਼ਕਿਲ ਆਈ ਹੈ, ਕੋਈ ਦੁੱਖ ਤਕਲੀਫ ਹੈ, ਠੀਕ ਹੈ, ਅਸੀਂ ਚਾਹੁੰਦੇ ਹਾਂ ਕਿ ਯਾਰ ਸਾਰਾ ਮਹੱਲਾ ਖਮੋਸ਼ ਰਹੇ। ਲੇਕਿਨ ਜਦੋਂ ਕਿਸੇ ਦੇ ਘਰ ਹੁੰਦੀ ਹੈ ਤਾਂ ਫਿਰ ਅਸੀਂ ਸਭ ਕੁਛ ਭੁੱਲ ਜਾਂਦੇ ਹਾਂ। ਮੈਨੂੰ ਯਾਦ, ਮੈਂ ਬਸਤੀ ਦਾ ਨਾਂ ਨਹੀਂ ਲਵਾਂਗਾ, ਇਮਤਿਹਾਨ ਦੇ ਦਿਨ ਸਨ, ਸੰਡੇ ਦਾ ਦਿਨ ਸੀ, ਇਤਵਾਰ ਵਾਲਾ ਦਿਨ ਸੀ। ਮੈਂ ਪਾਕਮਾਸ ਕਰਾਉਣ ਵਾਸਤੇ ਗਿਆ ਅਤੇ ਮੇਰੇ ਜਾਂਦਿਆਂ ਨੂੰ ਫੁੱਲ ਲੜਾਈ ਆਉਣ ਡਈ, ਕਿਹੜੀ ਗੱਲ ਤੋਂ? ਜੇ ਸਾਡੇ ਬੱਚਿਆਂ ਦੇ ਇਮਤਿਹਾਨ ਨੇ ਜੀ, ਵੇਖੋ ਇਹ ਮੁੜਦੇ ਨਹੀਂ ਹੈ, ਫੁੱਲ ਟਾਈਮ ਡੈਕ ਲਾਇਆ, ਰਿਕੁਐਸਟ ਵੀ ਕੀਤੀ ਹੈ, ਤੁਹਾਡੀ ਮਿਹਰਬਾਨੀ ਹੈ, ਸਾਡੇ ਬੱਚਿਆਂ ਦੇ ਇਮਤਿਹਾਨ ਨੇ, ਰਾਤ ਦਾ 1 ਵਜਣ ਡਿਆ, ਬਸ ਕਰੋ। ਨਹੀਂ ਨਾ, ਅੱਗੋਂ ਜਵਾਬ ਕੀ ਉਹਨਾਂ ਨੇ ਦਿੱਤਾ? ਜੇ ਉਹਦੇ ਤੋਂ ਲੜਾਈ ਸ਼ੁਰੂ ਹੋਈ ਹੈ, ਅਸੀਂ ਤੁਹਾਡੇ ਘਰ ਜਾ ਕੇ ਲਾਇਆ, ਬਸ ਫਿਰ ਉੱਥੋਂ ਹੀ ਲੜਾਈ ਸ਼ੁਰੂ ਹੋਈ। ਹੁੰਦੀ ਹੁੰਦੀ ਸਾਰਾ ਮਹੱਲਾ ਹੀ ਲੜ ਪਿਆ ਆਪਸ ਦੇ ਵਿੱਚ, ਅਤੇ ਗਿਰਜਾ ਖਾਲੀ। ਮੈਂ ਕਿਹਾ ਚਲੋ ਫਿਰ ਅੱਜ ਗਲੀ 'ਚ ਹੀ ਕਰਨੇ ਆ, ਅਤੇ ਮੈਂ ਕਿਹਾ ਉੱਥੇ ਕਰਨੇ ਆ ਜਿੱਥੋਂ ਲੜਾਈ ਸ਼ੁਰੂ ਹੋਈ ਹੈ। ਹੁਣ ਅਹਿਸਾਸ ਨਹੀਂ ਨਾ, ਅਹਿਸਾਸ ਹੀ ਕਿਸੇ ਦੇ ਦੁੱਖ ਦੇ ਵਿੱਚ ਸ਼ਾਮਿਲ ਹੋਣਾ, ਕਿਸੇ ਦੀਆਂ ਖੁਸ਼ੀਆਂ 'ਚ ਸ਼ਾਮਿਲ ਹੋਣਾ, ਅਹਿਸਾਸ ਦੀ ਗੱਲ ਸੀ। ਐਡੀ ਅੱਛੀ ਗੱਲ ਤਾਂ ਨਹੀਂ ਹੈ, ਲੇਕਿਨ ਹੁਣ ਤਾਂ ਸੱਚੀ ਗੱਲ ਹੈ, ਘਰਦਿਆਂ ਜੀਆਂ ਨੂੰ ਨਹੀਂ ਪਤਾ ਹੁੰਦਾ। ਸਵੇਰੇ ਉੱਠ ਕੇ ਪਤਾ ਚੱਲਦਾ, ਅੱਬਾ ਰਾਤ ਸੁੱਤਾ ਨਹੀਂ ਬੁਖਾਰ ਨਾਲ, ਸਵੇਰੇ ਉੱਠ ਕੇ ਪਤਾ ਚੱਲਦਾ। ਅੱਛਾ ਅੱਬਾ, ਤੈਨੂੰ ਬੁਖਾਰ ਚੜਿਆ ਸੀ ਰਾਤੀ? ਇੱਕ ਵਕਤ ਸੀ ਕਿ ਇੱਕ ਜੀ ਨੂੰ ਕੁਛ ਦੁੱਖ ਤਕਲੀਫ ਜਾਂ ਦਰਦ ਹੁੰਦੀ ਸੀ, ਸਾਰਾ ਖਾਨਦਾਨ ਜਾਂ ਉੱਠ ਪੈਂਦਾ ਸੀ, ਜਾਗਦਾ ਸੀ, ਨਹੀਂ ਸਵੇਰੇ ਉੱਠ ਕੇ ਪੁੱਛਣ ਦਾ ਨੇ, ਅੱਬਾ ਤੈਨੂੰ ਰਾਤੀ ਬਾਹਰ ਚੜਿਆ ਸੀ? ਇਹ ਨਾ ਹਮਸਾਏ ਦੀ ਮੁਹੱਬਤ ਕੋਈ ਸਮਾਨੀ ਜੀ, ਕੋਈ ਹਵਾਈ ਜੀ ਗੱਲ ਨਹੀਂ ਹੈ। ਇਹ ਆਪਣੇ ਘਰ 'ਚ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ, ਆਪਣੇ ਮੁਹੱਲੇ 'ਚ ਛੋਟੀਆਂ ਛੋਟੀਆਂ ਚੀਜ਼ਾਂ ਦੇ ਇੱਕ ਦੂਜੇ ਲਈ ਅਹਿਸਾਸ ਕਰਨਾ, ਅਹਿਸਾਸ ਕਰਨਾ, ਕਿਸੇ ਨੂੰ ਖੁਸ਼ੀ ਦੇਣਾ, ਕਿਸੇ ਨੂੰ ਦੁੱਖ ਨਾ ਦੇਣਾ, ਉਹਦਾ ਅਹਿਸਾਸ ਕਰਨਾ, ਇਹ ਹੀ ਮੁਹੱਬਤ ਹੈ। ਅੱਜ ਅਸੀਂ ਦੁਆ ਕਰਦੇ ਹਾਂ ਖੁਦਾ ਸਾਨੂੰ ਸਾਰਿਆਂ ਨੂੰ ਅਹਿਸਾਸ ਦੇਵੇ। ਅਹਿਸਾਸ ਹੁੰਦਾ ਜਿਹਦੇ ਤੁਸੀਂ ਮਹਿਸੂਸ ਕਰਦੇ, ਯਾਰ ਇਹ ਦੁੱਖ 'ਚ ਨੇ, ਇਹ ਨਾ ਹੀ ਡੈਕ ਚਲਾਈ, ਅੱਜ ਤਾਂ ਮਰਨੇ ਹੀ ਚੱਲੇ ਅਸੀਂ। ਅਹਿਸਾਸ ਹੈ ਕਿ ਯਾਰ ਇਹ ਦੁੱਖ 'ਚ ਨੇ, ਜੇ ਮੈਂ ਇਹਨਾਂ ਦੇ ਘਰ ਨਹੀਂ ਨਾ ਜਾ ਸਕਦਾ ਤਾਂ ਕਮ ਸੇ ਕਮ ਮੈਂ ਐਸਾ ਮਾਹੌਲ ਨਾ ਬਣਾਵਾਂ ਕਿ ਇਹਨਾਂ ਦਾ ਦੁੱਖ ਵਧੇ। ਖੁਸ਼ੀਆਂ ਦੇਣੀਆਂ ਇੱਕ ਦੂਜੇ ਨੂੰ, ਅਹਿਸਾਸ ਕਰਨਾ। ਅੱਜ ਅਸੀਂ ਦੁਆ ਕਰਦੇ ਹਾਂ ਖੁਦਾ ਸਾਨੂੰ ਬਰਕਤ ਦੇਵੇ, ਫਜ਼ਲ ਦੇਵੇ, ਤਾਂ ਜੋ ਅਸੀਂ ਇੱਕ ਦੂਜੇ ਦਾ ਅਹਿਸਾਸ ਕਰਕੇ ਆਪਣੇ ਹਮਸਾਏ ਨੂੰ ਆਪਣੀ ਮਾਂ ਨੇ ਪਿਆਰ ਕਰ ਸਕੀਏ। ਇਹ ਮੰਗਦੇ ਹਾਂ ਮਸੀਹ ਯਸੂ ਦੇ ਨਾਂ ਉੱਤੇ। Thank you.